जन्मदिन किस हिसाब घर घर च करना उन्होंने के रिश्तेदार भैन भरा सदने मम्मी घरे करना वा भैन भरा नहीं कोई सदना पर फिर भी मैं जाऊंगी तो खाली हाथ थोड़ा जाऊंगी कुछ लैके जाऊंगी वेला सूट ले दे जा होर उनु कोई चीज पसंद हो ले दे सूट तो मम्मी को वादू हुआ कोई पर्स ले दे पर्स भी वादू ब्याह नु दे थोड़ा टाइम ही होया है की लेके जावा फिर आही तो मैं तानु पूछन दी हां तुसी दसो कुछ मेनू मैं हुन तेनु की दसा की लेके जाऊंगी तू कोई टेडी बियर ही ले जा कुड़ियां नु टेडी बियर बड़े पसंद हुंदे टेडी बियर आहो बड़ा सारा वेख के ले जा कोई सब्जी सुब्जी बना दी थोड़ी जी रात जुगी कल सब्जी बना दी फिर शाम वापस आए ना रात रहना मम्मी रात रहना वा रात रहना आहो कदी रही नहीं मैं बहाने ना मैं भी कितने रात रह जूंगी जानी मैं बाद चो तुम पहले कहते घर वापस आ गई चल फिर चल जा मैं आटा उटा गुन के सब्जी बना के रख जा ठीक है तो सवेरे मैं नाश्ता करें तो फिर मतलब 12-1 बजे तक आ जावी ठीक है जा कर तैयारी फिर जा बाजारों जाके गिफ्ट वेख के ले आया कोई ठीक है मम्मी हाँ ले आया ले आया देखे जान का विचार बन दिया जावे मैं भी रिंपी नूं फोन करती हाँ कि रिंपी तेरी भरजाई ने कल जाना है तो तू आ जा इस वेले उहदी सस उहदे लागे चाह पीण डई होनी बह के 10 मिनट तक बाद च फोन करती हाँ नाले हुण जिहड़े 2 सूट पए ना वो कुड़ी नूं देने चुप चुपे उस तरह तो सिर ते चढ़ के बहिंदी रहिंदी है कि मम्मी की लगे दिन रिंपी नूं आ पिछली वारी दित्ता सी आ उदों दित्ता सी दे देने सूट चुप करके अपने धी नूं ਸਸਰੀਕਾਲ ਪਹਿਲਾਂ ਮੈਨੂੰ ਇਹ ਦੱਸ ਕੀ ਹੋਇਆ ਮੰਮੀ ਤੁਹਾਨੂੰ ਕੁਛ ਨਹੀਂ ਮਾੜਾ ਗਲਾ ਖਰਾਬ ਹੋਇਆ ਮੇਰੀ ਗੱਲ ਸੁਣ ਤੇਰੀ ਸੱਸ ਕਿੱਥੇ ਮੰਮੀ ਤੇ ਬਾਹਰ ਗਏ ਨੇ ਸਬਜ਼ੀ ਲੈਣ ਅੱਛਾ ਅੱਛਾ ਬਾਹਰ ਹੈਗੀ ਆ ਮੇਰੀ ਗੱਲ ਸੁਣ ਕੱਲ ਆ ਸਕਦੇ ਆ ਨਹੀਂ ਗੱਲ ਤੇ ਨਹੀਂ ਕੋਈ ਵੀ ਕੱਲ ਤੇਰੀ ਭਰਜਾਈ ਨੇ ਜਾਣਾ ਪੇਕੇ ਆਹੋ ਨੀ ਆਹੋ ਉਹਦੀ ਪਰ ਜਿਹੜੀ ਨਵੀਂ ਭਰਜਾਈ ਨਹੀਂ ਆਈ ਉਹਦਾ ਜਨਮ ਦਿਨ ਆ ਤੇ ਉੱਥੇ ਜਾਣਾ ਹੀ ਉਹਨੇ ਤੇ ਤੂੰ ਕੱਲ ਇੰਜ ਕਰ ਖਾ ਟਾਈਮ ਕੱਢ ਥੋੜ੍ਹਾ ਜਿਹਾ ਤੇ ਆ ਜਾ ਠੀਕ ਆ ਕਿੰਨੇ ਵਜੇ ਜਾਣਾ ਭਾਬੀ ਨੇ ਅੱਛਾ ਪਰ ਮੰਮੀ ਮੈਂ ਰਾਤ ਨਹੀਂ ਰਹਿਣਾ ਨਾ ਰਵੀ ਰਾਤ ਕੋਈ ਗੱਲ ਨਹੀਂ ਨਾ ਰਵੀ ਰਾਤ आहो सवेरे 10-11 बजे आ जा शाम चल जी चल ठीक है आ जी ठीक है मम्मी ओके ओके सत श्री अकाल
मम्मी ने पूछा फिर हूं। हाँ तो मैं करती हूँ, मम्मी ने पूछ के आने की कहते ने। चल हूँ आऊगी मेरी धी, ए सामने का कोई दुख सुख की कोई गल भी नहीं होंगी, नाले करेगा करा गई मावा तिया गल दुख सुख। दवादार काम करा ते भाभी के जन्म दिन ते जावा, बड़ा चा हो गया मैनू, किन्ने चिर पिछों मैं अज अपने घर जाना। मम्मी भी कहते तू चल जा, छे छे करा जे गिफ्ट भी लैके आना। शुक्र मम्मी मान गई, मैं तो क्या भाभी ने जान ही ना दे। चल दवा दो रसोई साफ करना भांडे मारना। सूट प्रेस कर भी तो बत्ती ना चल जी। रसोई तो साफ हो गई, काम सारा हो गया खत्म। हम मैं अपना सूट प्रेस करा ते मम्मी नूं पुछा ते जावां। मम्मी जी। हाँ जी बेटा। काम सारा हो गया। अच्छा दाल बनाती मावा छोलिया दी। ते चौल तुसीं थोड़े जिहे उदों ही बना लिओ, ठंडे होए नहीं फिर। चल तू जा तैयारी कर। हां ते आटा गुंदा फुलके ला लिओ, भांडे भुंडे साफ करते, रसोई साफ करती, डस्टिंग सारी करती है। ते इंज कर कल दोपहरे टाइम ना आज भी। ठीक है मम्मी आज। ठीक है मैं मतलब पूरी कोशिश करूंगी छेती आउण दी। हां हां कोशिश नहीं करनी, आना ही आना, कोशिश नहीं करनी आना। ठीक है चल तैयार हो, सूट सोना जा पाके जावे कोई। ठीक है हां जल्दी से तैयार हो जा। आ वे शम्मी दे काम। कादे काम मम्मी, की हो गया? तू कांडे कांडे दे पाए ना बारे जा। हां जी ते ओदी कोली किथे सोने दे, कोली किथे इक दे? ओ मम्मी गवाच गई, मैं दूजी पाली। क्यों ले ला बेल भी बजी, बेल बज गई जे। कोई नहीं एक मिनट पहला आ वे चलनी आ, एक कोली आ डिगी सोने दी। चलो तो ਤੁਹਾਡਾ ਬੜਾ ਧੰਨਵਾਦ ਹੈ, ਤੁਸੀਂ ਕੋਲੀ ਮੈਨੂੰ ਦੇਤੀ ਆ ਤੇ ਮੈਂ ਹੁਣ ਚੱਲੀ ਜੇ ਕੰਮ ਮੈਂ ਸਾਰਾ ਕਰਤਾ। ਆਹੋ ਪਰ ਬਾਹਰ ਵੇਖ ਕੋਈ ਆਇਆ ਏ, ਜਾ ਜਾ ਵੇਖ। ਚਲੋ ਮੈਂ ਵੇਖ। ਆਹੋ ਵੇਖ ਕੇ ਚੱਲ ਜੀ, ਕੌਣ ਹੈ? ਮੰਮੀ ਕਿੱਥੇ ਚੱਲੀ ਏ ਤਿਆਰ ਹੋ ਕੇ? ਸਤਿ ਸ੍ਰੀ ਅਕਾਲ। ਹੋਰ ਮੈਂ ਤਾਂ ਦੀਆਂ ਤਿਆਰੀਆਂ। ਆ ਜਾ ਵੇਖੇ ਚੱਲੀ ਸੀ ਮੈਂ। ਅੱਛਾ ਹਾਂਜੀ। ਇਹ ਬੜੇ ਜਾਂਦੇ ਭੱਜ ਭੱਜ ਨਹੀਂ, ਗੱਲ ਕੀ ਹੈ? ਬਾਹਰ ਗਈ ਪਤਾ ਨਹੀਂ ਕੌਣ ਆਇਆ। हेलो रिंपी, तेरी भरजाई तैयार हो गई, पेके लगी निकलन, तो तू इंज कर जल्दी जल्दी आ जा। आहो तू शामा नूं वापस जाना, मैनूं पता। आ जा जा निकल निकल जल्दी जल्दी। ओके पेके खुशी ने चली है? हां जी हां जी। प्रोग्राम कोई? ओ भाभी जी दा जन्मदिन। चल ठीक है, अब जन्म। सत श्री अकाल भैन जी, हाल जे? वाओ बढ़िया टोर में बैठे हैं। आज मेरी भाभी ने कितना रास्ता आ गया। बस के आ गया के। और सुना ठीक है? बस बढ़िया। आ जा बैठ जा। शम्मी बड़ा तैयार शेर हुई है। एनी भरजाई दा जन्मदिन है। अच्छा भरजाई दा जन्मदिन है, शम्मी तैयार हुई है। ले ओ चली आ। ए पेके चली सी। अच्छा बैठो मामी जी, मैं पानी का नहीं ले। ले आ कुछ पानी ले आ। जल्दी पानी पूरी दे देना फिर चल जी। तू मेरे फोन नहीं किया भाभी? मैं हां चाचा की जानी है, कोई राधा नहीं सी उतरे ही आ गई, मैं चल मिल के आनी है। अच्छा अच्छा हां और सुनाओ। मेनू पता तू दवाई लेन आई होनी, तद ही आई है।
ਦਵਾਈ ਲੈਣ ਨੂੰ ਦੁਕਾਨ ਬੰਦ ਸੀ ਅੱਜ। ਮਹਾਂ ਕਿਤੇ ਕੰਮ ਕਾਜ ਕਰਕੇ ਤੁਰਨ ਲੱਗੀ ਸੀ, ਇਹਨਾਂ ਨੇ ਵੀ ਹੁਣ ਹੀ ਆਉਣਾ ਸੀ, ਹੁਣ ਫਿਰ ਚਾਹ ਪਾਣੀ ਦੇਣਾ ਪੈਣਾ ਇਹਨਾਂ ਨੂੰ, ਖੁਸ਼ੀ ਭਾਵੇਂ ਤਾਂ ਮੈਨੂੰ ਰੋਟੀ ਵੀ ਖਵਾਉਣੀ ਪਵੇ। ਦਵਾ ਦਾ ਮਾਮੀ ਜੀ ਨੂੰ ਚਾਹ ਦੇ ਕੇ ਤੇ ਹੁਣ ਮੈਂ ਜਾਵਾਂ ਵੇਲੇ ਸਿਰ। ਸ਼ਮੀ ਘਰੋਂ ਤੁਹਾਨੂੰ ਕਿਹਾ ਪਾਣੀ ਲੈ ਕੇ ਆ? ਨਹੀਂ ਭਰਜਾਈ, ਪਾਣੀ ਨੀ ਪੀਣਾ। ਪਾਣੀ ਪੀਣਾ? ਚਲ ਚਾਹ ਹੀ ਸੀ। ਹਾਂ ਚਾਹ ਲੈ ਆਉਗੀ, ਪਾਣੀ ਨੀ ਪੀਣਾ। ਚਲ ਆ ਵੀ ਆਈ। ਆ ਮੰਮੀ ਜੀ ਚਾਹ ਪਾਣੀ ਲਿਆ ਪੀਣਾ? ਨਹੀਂ ਪੁੱਤ, ਨਹੀਂ ਪਾਣੀ ਨੀ ਪੀਣਾ। ਹੋਰ ਰਾਜੀ ਭਾਜੀ ਸਾਰਾ ਪਰਿਵਾਰ ਦੱਸੋ। ਭਾਬੀਆਂ ਠੀਕ ਨੇ? ਸਭ ਠੀਕ, ਘੁੰਮੀਆਂ ਫਿਰਦੀਆਂ, ਦੌੜੀਆਂ ਫਿਰਦੀਆਂ। ਚਲੋ ਵਧੀਆ, ਜਿੱਦਾਂ ਤੂੰ ਦੌੜੀ ਫਿਰ ਰਹੀ। ਠੀਕ ਹੀ ਚਾਹੀਦਾ, ਤੂੰ ਲੇਟ ਤਾਂ ਹੁਣ ਡਈ ਹੋਣੀ, ਤੂੰ ਜਾ। ਆਹੋ ਮੰਮੀ, ਮੈਂ ਤੁਹਾਨੂੰ ਇਹੋ ਦੱਸਣ ਲੱਗੀ ਵੀ ਮੈਂ ਚਾਹ ਪਾਣੀ ਬਣਾਉਂਦਾ ਤੇ ਮੈਂ ਚੱਲੀ ਜਾ। ਨਹੀਂ ਤੂੰ ਜਾ ਜਾ, ਫਿਰ ਲੇਟ ਹੋ ਜਾਏਗੀ, ਅੱਗੋ ਤੇਰੇ ਭਰਾ ਨੇ ਅੱਡੇ ਚੋਂ ਤੇਰੇ ਭਰਾ ਨੇ ਲੈਣ ਆਉਣਾ ਹੈਗਾ। ਠੀਕ ਹੈ ਪੁੱਤ, ਮੇਰੀ ਗੱਲ ਸੁਣ। ਹਾਂਜੀ ਮੰਮੀ ਜੀ। ਮੈਨੂੰ ਨਾ ਚਾਹ ਤੇ ਦੇਤੀ ਓ, ਮੈਨੂੰ ਭੁੱਖ ਲੱਗੀ ਆ, ਦੋ ਪਰੌਂਠੀਆਂ ਲਾ ਦੇ ਮੇਰਾ ਪੁੱਤ, ਲੂਣ ਪਾ ਕੇ ਲਾ ਦੇ, ਮੈਂ ਨਾਲ ਹੀ ਚਾਹ ਦੇ ਖਾ ਲੈਂਦੇ ਆ। ਠੀਕ ਹੈ ਮੰਮੀ ਜੀ, ਲਾ ਦਿੰਦੀ। ਲਾ ਦੇ ਮੇਰਾ ਬੱਚਾ, ਚੱਲ ਲਾ ਦੇ ਲਾ ਦੇ। ਚਾਹ ਤਾਂ ਵਧੀਆ ਬਣਾਉਂਦੀ ਹੈ। ਨਹੀਂ ਸਵਾਦ ਹੈ ਚਾਹ, ਰੋਟੀ ਨਾ ਫਿਰ ਚਾਹ ਪੀਣੀ ਕਹਿ ਦੋ ਮਾਨੂੰ। ਨਹੀਂ ਰਹਿਣ ਦੇ ਹੁਣ, ਹੈਂ ਰਹਿਣ ਦੇ। ਮੈਂ ਕਿਹਾ ਚੱਲ ਉਹਦੀ ਭਰਜਾਈ ਦਾ ਜਨਮ ਦਿਨ ਹੋਵੇ। ਜਨਮ ਦਿਨ ਤੇ ਬਾਰ ਬਾਰ ਤੂੰ ਕਿਉਂ ਜਾਣ ਦਿੰਦੀ ਉਹਨਾਂ ਨੂੰ? ਤੂੰ ਮੇਰੀਆਂ ਨੌਵਾਂ ਨਹੀਂ ਵਿਛੇ ਛੇ ਜਾਂਦੀਆਂ? ਜਨਮ ਦਿਨ ਤੇ ਕੋਈ ਲੋੜ ਹੈ ਜਾਣ ਦੀ? ਇਕੱਲੀ ਕਰ ਲੈਂਗੀ ਕੰਮ, ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਤੇਰੇ ਕੋਲ। ਚੌਥੇ ਕਦੇ ਉਹਨੂੰ ਭੇਜਦੀ ਰਹੀ ਨਹੀਂ ਹੈ, ਨਵਾਂ ਨਵਾਂ ਉਹਨਾਂ ਦਾ ਵਿਆਹ ਹੋਇਆ, ਇੱਡੀ ਛੇਤੀ ਜਨਮ ਦਿਨ ਤੇ ਲੜ ਜੋ ਕੀ ਲੋੜ ਹੈ ਜਾਣ ਦੀ? ਨਹੀਂ ਉਹ ਤਾਂ ਕਹਿੰਦੀ ਘਰੇ ਚ ਹੀ ਜਨਮ ਦਿਨ ਕਰਨਾ, ਅੱਜ ਮਨਾਉਣਾ ਵੀ ਨਹੀਂ ਹੈਗਾ, ਘਰ ਚ ਹੀ ਕਰਨਾ। ਘਰ ਚ ਹੀ ਕਰਨਾ ਤੇ ਇੱਥੋਂ ਤਾਂ ਕੁੜੀ ਸਾਡੀ ਨੂੰਹ ਸਾਡੀ ਤੇ ਜਾਊਗੀ, ਕਿਉਂ ਭੇਜਦੀ ਆ? ਆਪਣਾ ਤੇਰੇ ਕੋਲ ਹੋਣਾ ਨਹੀਂ ਕੰਮ ਕੋਈ। ਕੰਮ ਤਾਂ ਉਹਨੇ ਸਬਜ਼ੀ ਭਾਜੀ ਬਣਾਤੀ ਆ, ਆਟਾ ਵੀ ਗੁੰਮ ਤਾ, ਮੈਨੂੰ ਕਹਿੰਦੀ ਸੀ ਮੰਮੀ ਜੀ ਥੋੜੇ ਜਿਹੇ ਚੌਲ ਬਣਾ। ਮੈਂ ਕਿਹਾ ਬਣਾਉਣੇ ਆ ਨਾ, ਉੱਠ ਕੇ ਜਾਏਗੀ ਫਿਰ ਹੀ ਬਣ ਗਏ ਨਾ, ਆਪੇ ਤੇ ਬਣਨੇ ਨਹੀਂ ਆ, ਕੱਢੇਗੀ ਬਣਾਏਗੀ ਰੱਖੇਗੀ ਫਿਰ ਹੀ ਨਾ। ਮੇਰੀਆਂ ਨੌਵਾਂ ਨੇ ਵੀ ਉੱਥੇ ਉੱਥੇ ਜਾਂਦੀਆਂ, ਤੂੰ ਚੌਥੇ ਕਦੇ ਭੇਜਦੀ ਰਹੀ ਨਹੀਂ, ਪਤਾ ਨਹੀਂ ਕੀ ਗੱਲ, ਤੈਨੂੰ ਚੁੰਡੀਆਂ ਵੜਦੀ ਘਰੇ ਤੇ। ਨਹੀਂ ਨਹੀਂ ਮੈਨੂੰ ਕਾਹਦੀਆਂ ਚੁੰਡੀਆਂ ਵੜਦੀ ਆ? ਤੇ ਫਿਰ ਉਹਨੂੰ ਕਿਉਂ ਭੇਜ ਦਿੰਦੀ ਆ ਚੌਥੇ ਕਦੇ ਉੱਥੇ? ਮੇਰੀ ਗੱਲ ਸੁਣ, ਸਗੋਂ ਇੱਥੇ ਰਹਿੰਦੀ ਕੰਮ ਕਾਰ ਕਰਦੀ ਆ। ਤੇ ਫਿਰ ਉਹ ਕਾਹਨੂੰ ਹੈ ਨੀ ਜਾਣ ਦੇਣਾ? ਹਾਏ ਅੜੀ ਦੀ ਭਰਜਾਈ ਦਾ ਜਨਮ ਦਿਨ ਆ, ਫਿਰ ਕੀ ਹੋਇਆ? ਫਿਰ ਕੀ ਹੋਇਆ? ਕੋਈ ਜ਼ਰੂਰੀ ਵੀ ਜਨਮ ਦਿਨ ਤੇ ਵੀ ਜਾਣਾ ਤੇ ਵਿਆਹ ਤੇ ਵੀ ਜਾਣਾ, ਸਾਰੀਆਂ ਕੰਮਾਂ ਤੇ ਜਾਣਾ? ਕਿਤੇ ਮੇਰਾ ਮੁੰਡਾ ਤੇ ਨਾ ਮੇਰੇ ਨਾਲ ਲੜ ਪਊਗਾ? ਕੋਈ ਨਹੀਂ ਲੜਦਾ, ਐਵੇਂ ਲੜ ਪਊਗਾ, ਉਹ ਸੋ ਖੁਸ਼ ਹੋਊਗਾ ਕਿ ਉਹ ਘਰੇ ਹੀ ਆ। ਅੜੀਏ ਹੁਣ ਮੈਂ ਨਾ ਕਿਤਰਾ, ਉਹਨੇ ਤਾਂ ਸੂਟ ਵੀ ਖਰੀਦ ਲਿਆਂਦਾ ਈ ਜਨਮ ਦਿਨ ਵਾਸਤੇ। ਉਹ ਗੱਲ ਹਾਂ, ਤੂੰ ਕੋਈ ਬਹਾਨਾ ਲਾ, ਤੂੰ ਨਾ ਇੱਥੇ ਪੈ ਜਾ ਲੰਮੀ, ਤੂੰ ਆ ਮੇਰੇ ਹੁੰਦੀ ਢਿੱਡ ਪੀੜ। ਅੱਛਾ ਤੇ ਸ਼ਮੀ ਮੇਰੇ ਵੇਖ ਕੀ ਹੋਣ ਡਿਆ ਮੈਨੂੰ, ਬਹਾਨੇ ਨਾ ਨੂੰ ਲਾ ਰੋਕ, ਨਾਲੇ ਰਿੰਪੀ ਨੇ ਆਉਣਾ ਅੱਜ। ਚੱਲ ਰਿੰਪੀ ਆਵੇ ਨਾ ਆਵੇ ਉਹਦੇ ਨਾਲ ਕੋਈ ਚੱਕਰ, ਆ ਤੇ ਜਾਊਗੀ ਉਹਨਾਂ ਮਸਾਂ ਘਰ ਤੇ ਰਹੂਗੀ ਨਾ, ਰੋਕੋਗੇ ਤਾਂ ਹੀ ਨਾ ਘਰ ਰਹੂਗੀ ਉਹਨੂੰ। ਹੁਣ ਤੂੰ ਕੋਈ ਬਹਾਨਾ ਲਾ, ਤੂੰ ਇਹੋ ਹੀ ਲਾ ਵੀ ਸਹੀ ਆ, ਉਧਰੋਂ ਤੂੰ ਵੀ ਆਈ ਆ, ਨਾਲੇ ਦੇ ਕੇ ਆਓ ਤੇ ਨਾਲੇ ਹੋ ਕੇ ਆਓ, ਚੌਥੇ ਕਦੇ ਨੂੰ ਭੇਜ ਛੱਡਦੀ ਹੈਗੀ। ਹੁਣ ਫਿਰ ਮੈਂ ਚੱਲ ਲਾਨੀ ਬਹਾਨਾ, ਮੈਂ ਹਾਏ ਹਾਏ ਕਰਦੀ ਹਾਂ। ਆ ਕੱਪ ਫੜ ਕੇ ਥੱਲੇ ਰੱਖ ਤੇ ਲੰਮੀ ਪੈ ਜਾ ਇੱਥੇ ਹੀ। ਅੱਛਾ ਹੁਣ ਤੂੰ ਮੈਨੂੰ ਦੱਸੀ ਜਾਵੀ ਜੋ ਜੋ ਕਰਨਾ ਹੈ। ਬਸ ਲੰਮੀ ਪੈ ਕੇ ਤੇ ਇੱਥੋਂ ਫੜ ਕੇ ਥਣਠਾ ਨੂੰ ਮਿਲੀ ਜਾ। ਅੱਛਾ ਕਿਹਾ ਮੇਰੇ ਗੈਸ ਚੜ ਗਿਆ, ਮੇਰੇ ਪੀਲ ਹੋਣਡੇ ਹੈ, ਮੈਨੂੰ ਪੀਲ ਹੋਣਡੀ ਤੇ ਮੈਂ ਆਵਾਜ਼ ਆਵਾਂ ਫਿਰ ਸ਼ਮੀ ਨੂੰ ਬੈਠੀ ਹਾਂ। ਚੰਗਾ ਤਾਂ ਤੂੰ ਪੈ ਜਾ ਲੰਮੀ, ਮੈਂ ਆਖੂ ਕੀ ਹੋਇਆ ਈ ਜਸਵੀਰ, ਕੀ ਹੋਇਆ ਈ ਸ਼ਮੀ, ਭਾਜ ਕੀ ਹੋਇਆ ਈ ਮੰਮੀ ਤੇਰੀ ਨੂੰ? ਬਸ ਗੱਲ ਬਣ ਗਈ, ਵੇਖ ਲਾ ਫੜੀ ਨਾ ਕਿਤੇ ਮੇਰੀ ਚਲਾਕੀ ਜਾਵੇ। ਕਿਤੇ ਨੀ ਫੜੀ ਜਾਂਦੀ, ਇਹ ਚਲਾਕੀਆਂ ਕੱਚੀਆਂ ਗੋਲੀਆਂ ਨੀ ਆ, ਇਹ ਪੱਕੀਆਂ ਗੋਲੀਆਂ ਈ। ਹੁਣ ਮੈਨੂੰ ਜਾ ਸਿਖਾਈ ਜਾ ਕਰਨਾ ਕੀ। ਪੈ ਜਾ ਫਿਰ ਲੰਮੀ, ਲੰਮੇ ਪਵਾ ਹੁਣ ਰੋਲਾ ਪਾ। ਚੰਮੀ ਚੰਮੀ ਮੈਨੂੰ ਕੁਛ ਹੁੰਦਾ, ਮੈਂ ਹੀ ਪਾ ਦਿੰਦੀ ਹਾਂ, ਤੂੰ ਇੱਥੋਂ ਦੱਬੀ ਜਾ ਤੇ ਬੋਲੀ ਜਾ, ਮੇਰੇ ਨੂੰ ਹਾਸਾ ਦੇ, ਲੱਤਾਂ ਸਿੱਧੀਆਂ ਕਰ, ਕੁਛ ਨਹੀਂ ਹੋਇਆ, ਲੱਤਾਂ ਸਿੱਧੀਆਂ ਕਰ ਤੂੰ। ਅੱਛਾ ਹਾਂ ਤੇ ਇੱਥੇ ਹੱਥ ਰੱਖ ਲਾ ਤੈਂ ਕਰ, ਹਾਏ ਮੇਰੇ ਪੀਲ ਹੋਣੇ, ਹਾਏ ਮੇਰੇ ਵੱਖੀ ਚ ਪੀਲ, ਇੱਦਾਂ ਕਰ ਨਾ ਤੇ ਮੈਂ ਆਵਾਜ਼ ਮਾਰਾਂ ਚੰਮੀ ਨੂੰ। ਚਲ ਹੋਵਾ ਸ਼ੁਰੂ, ਹਾਂ ਹੋ ਜਾ, ਵੇਖ ਲਾ ਸਿਆਪਾ ਨਾ ਕੋਈ ਪਾ ਦੇਵੀ। ਸਿਆਪਾ ਢਿੱਡ ਤੇ ਤੇਰੇ ਪੀਲ ਹੋਣੀ ਤੇ ਸਿਆਪਾ ਕਾਹਦਾ ਪੈਣਾ, ਆ ਜਾਣਾ ਉਹਨੇ ਘਰ ਰਹਿ ਜੂ ਘਰ ਕਿਉਂ। ਚੱਲ ਠੀਕ ਆ, ਲੱਗੀ ਹੁਣ ਮੈਂ ਕਰ ਕਰ ਫਿਰ, ਇੱਕ ਦੋ ਤਿੰਨ, ਹਾਏ ਮੈਂ ਮਰ ਗਈ। ਕੀ ਹੋਇਆ ਈ? ਹਾਏ ਸ਼ਮੀ, ਹਾਏ ਮੇਰੇ ਢਿੱਡ ਤੇ ਲੱਗ ਪਈ ਇੱਕ ਜੱਗ ਦਾ, ਤੇਰੇ ਪੀੜ ਛਿੜ ਗਈ, ਕੀ ਹੋ ਗਿਆ?
पता नहीं की हो गया जे खादा तो नहीं पुठा सीता मम्मी की है ढेर पीड़ होन रही हो मम्मी जी की होया ना थोड़े चलता नहीं हो जो कुछ हो जाता तो मैं की करना ही करली हो ए की खादा कुछ ना नहीं मम्मी हाय मैं मर गई कुले तू जा ही दे मिन तला दा क्या ना क्या हाय ओए बा मम्मी की हो गया चल थोड़ा हाथ हाथ कर थोड़ा हो गई ना मम्मी हां ये क्या ना गैस बन गई अभी हाय तो मैं गोली लेके आती मम्मी जी पता नहीं की हो गया ये पिया कुछ फर्क है नहीं अंदर सुना दवा नहीं कोई अंदर बढ़ते हैं थोड़ा फर्क पाए जाना है आए आए बड़ी दर्द होन रही है ठंडे से आपे नु फस गए आए आए ओए बड़ी दर्द होन रही है आए हाय रब्बा हाय ओए मम्मी लंबे पैर पैर आए लंबे पैर आए लता कोट सम्मी लता कोट दे जरा बावा मुआ कोट मम्मी ठीक हो अरे नहीं नहीं चलो तो बैठ कर पैर को फर्क गोली अरे लता कोट से तो सीधा कर की तू कट बल देखी जानी है बार बार मामी जी तू का दी काली कांड है ओ ठीक नहीं आगी तू कड़ी बल वेदी फेर दी कुछ नहीं मामी जी मैं उदा ही देखिया मैं जाना ही ना मां देखिया तू जान दी काली पे जन्मदिन जरूरी है कि मां जरूरी है ठंडा तत्ता करके दे नू नाले मम्मी आई है रात को खिचड़ी खिचड़ी बना दी नहीं शम्मी मामी जी मैं नहीं जानती देखो तू कितना हो गया तो तू जान ले कड़िया वेदी दी शम्मी नहीं मेरा सिर कोट मेरी अनु वाली तरह कर दिया सट तो जान दे दगा आए मेरी नो और की तरह सारा नो दे मामी जी मैं नहीं चली मैं बस वेवा आ नहीं जाना सेवा कर कड़ी में ता देखी मेनू ढीक दे होने ओथे मैं ता देखी कोई गल नहीं तू फोन कर दे मैं नहीं आना मम्मी ठीक नहीं है बड़ी दर्द हो रही फर्क पैन दिया की करा हुण की करा हाय मल जोर दी मल जोर दी हाय ध्यान तेरा किधर है मैं भी कुछ और दिमाग नहीं है आए पुत नी शम्मी हां जी मम्मी तू ऐसे कर जन्मदिन ते जाना ते चले जा नहीं उन्हें किधर जाना जन्मदिन ते आ तेरा निकल जा जन्मदिन ते भेज दे ये नहीं अरे आ जन्मदिन ते भेज दे ओए ये ठीक नहीं है मैं किधर नहीं जाना नहीं पुत चल जा नहीं मम्मी हाय जन्मदिन ही जरूरी पहलो तो पका के लंबी 10 मिनट हाय उन्हें तो ठीक हो जाएगी फिर बैठा ही है पुत मामी जी हेलो सस्का भाभी जी बस वधिया नहीं भाभी जी मेरे को नहीं आया जाना ओ ना मम्मी नहीं ठीक है नहीं पहले तो ठीक ही पता नहीं एकदम की हो गया ना फिर इदा तुम पता ही है जी नहीं करता हाँ चलो कोई नहीं फिर आ जाऊंगी छोड़ो परे पता नहीं हाँ चलो ठीक है ओके वो भी खुला
ਲੈ ਭਾਵੇਂ ਮੱਛਰ ਹੀ ਅੰਦਰ ਆ ਜੇ। ਰਿੰਬੀ ਹਾਂਜੀ ਮੰਮੀ ਆ ਗਏ ਹੋ? ਹਾਂ ਕੀ ਕਰਦੀ ਹੋ? ਬਸ ਰਸੋਈ ਸਾਫ਼ ਕਰਦੀ ਪਈ ਸੀ। ਹੋ ਗਏ ਭਾਂਡੇ-ਭੁੰਡੇ ਸਾਫ਼? ਹਾਂਜੀ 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 ਹੋ ਗਏ। ਚਲੋ ਠੀਕ ਹੈ, ਸਾਫ਼ ਹੋ ਗਿਆ ਸਾਰਾ। ਹਾਂਜੀ ਕਿਤਨ ਸਾਫ਼ ਹੋ ਗਈ ਸਾਰੀ? ਉਹ ਮੈਂ ਗਈ ਸੀ ਸਾਹਮਣੇ ਵਾਲੇ ਭੈਣ ਜੀ ਖੜੇ ਸਨ। ਅੱਛਾ, ਤੇ ਗੱਲ ਕਰਨ ਲੱਗ ਪਏ ਸਨ। ਅੱਛਾ, ਤੇ ਬਸ ਫਿਰ ਉਹਨਾਂ ਕੋਲ 5 ਮਿੰਟ ਖੜੀ ਹੋ ਗਈ ਮੈਂ। ਅੱਛਾ ਠੀਕ ਹੈ ਠੀਕ। ਹਾਂ ਤੂੰ ਬੜੀ ਕਾਲੀ-ਕਾਲੀ ਕੰਮ ਲੱਗੀ ਹੈ। ਉਹ ਤਾਂ ਮੈਂ ਦੱਸਣਾ ਸੀ ਅੱਜ ਮੰਮੀ ਦਾ ਫੋਨ ਆਇਆ ਸੀ। ਅੱਛਾ ਤੇ ਮੈਂ ਚਲ ਜਾ ਵਾਪਸ ਕਰਵਾਉਣ। ਸ਼ਾਮ ਤੱਕ ਆ ਜਾਵਾਂਗੀ। ਪੱਕਾ ਨਾ? ਹਾਂਜੀ ਹਾਂਜੀ ਆ ਜਾਵਾਂਗੀ। ਮੈਂ ਰਾਤ ਦਾ ਮਨਾ ਹੀ ਕਰਦਾ, ਮੈਂ ਕਿਹਾ ਮੰਮੀ ਮੈਂ ਰਾਤ ਨਹੀਂ ਰਹਿਣਾ ਤੇ ਸ਼ਾਮ ਤੱਕ ਮੈਂ ਆ ਜਾਵਾਂਗੀ ਵਾਪਸ। ਤੇ ਐਦਾਂ ਕਰ ਇੱਕ ਕੰਮ ਕਰ। ਹਾਂਜੀ ਤੂੰ ਤਾਂ ਰੋਟੀ ਬਣਾ ਲੈ। ਸਬਜ਼ੀ ਤੇ ਬਣ ਗਈ ਮੰਮੀ। ਸਬਜ਼ੀ ਬਣੀ ਤੇ ਇਹਨਾਂ ਦੇ 4 ਫੁਲਕੇ ਲਾ ਲੈ। ਪਤਾ ਕਿਉਂ? ਫਿਰ ਮੈਂ ਪਿੱਛੇ ਇਕੱਲੇ ਰੋਟੀ ਖਾਣੀ ਨਹੀਂ ਹੈਗੀ ਤੇ ਮੈਂ ਬੈਠੀ ਰਵਾਂਗੀ ਤੇ ਨਾਲ ਤੂੰ ਵੀ ਰੋਟੀ ਖਾ ਲੇਗੀ ਤੇ ਨਾਲ ਮੈਂ ਖਾ ਲਾਂਗੀ। ਕੋਈ ਗੱਲ ਨਹੀਂ, ਬਣਾ ਲਈ ਮੰਮੀ। ਆਪਾਂ ਦੋਨੋਂ ਜਣੇ ਰਲ ਕੇ ਰੋਟੀ ਖਾ ਲੈਂਦੇ ਆ ਤੇ 4 ਫੁਲਕੇ ਲਾ ਲੈ। ਬਸ ਮੇਰੇ 2 ਹੀ ਲਾਈ। ਚਲੋ ਠੀਕ ਹੈ ਮੰਮੀ। ਸਾਦੇ ਠੀਕ ਹੈ ਠੀਕ। ਤੇ 2 ਤੂੰ ਆਪਣੇ ਬਣਾ ਲੈ। ਠੀਕ ਠੀਕ। ਬਣਾ ਕੇ ਲੈ ਆਈ ਫਿਰ ਅੰਦਰ ਹੀ। ਅੱਛਾ ਅੱਛਾ। ਇਹ ਫਿਰ ਪੇਕੇ ਜਾਣ ਦੀ ਅੱਜ ਸਲਾਹ ਬੰਦੀ ਪਈ ਏ। ਹਾਈ ਮੈਂ ਕਹਾਂ ਅੱਜ ਹੀ ਬੜੀ ਜਲਦੀ ਜਲਦੀ ਰਸੋਈ ਰਸੋਈ ਸਾਰੀ ਸਾਫ਼ ਹੋ ਗਈ ਏ। ਗੱਲ ਕੀ ਜਾਣ ਦਿੰਦੀ ਹਾਂ ਮੈਂ ਵੀ ਇਹਨੂੰ। ਮੈਂ ਇੱਥੇ ਇਕੱਲਿਆ ਰਹਿਣਾ, ਮੇਰਾ ਜੀ ਲੱਗਣਾ, ਮੈਂ ਨਹੀਂ ਜਾਣ ਦਿੰਦੀ। ਮੈਂ ਬਣਾ ਪਾਉਂਦੀ ਹਾਂ ਕੋਈ ਨਾ ਕੋਈ। ਆਹ ਮੰਮੀ ਮੈਂ ਪੁੱਛਣਾ ਸੀ ਫੁਲਕਾ ਖਾਣਾ ਕਿ ਪਰੌਂਠੇ ਬਣਾਉਣਾ? ਖਾਣ ਨੂੰ ਤੇ ਕੀ ਖਾਣਾ, ਮੈਨੂੰ ਤੇ ਘਬਰਾਹਟ ਬੜੀ ਛਿੜੀ ਪਈ ਆ। ਕੀ ਹੋਇਆ ਵਾ? ਪਤਾ ਨਹੀਂ ਮੈਂ ਤੇ ਬਾਹਰੋਂ ਆਈ ਹਾਂ, ਇੱਕਦਮ ਚੱਕਰ ਆਈ ਜਾਂਦੇ ਮੈਨੂੰ ਤੇ। ਲੰਮੇ ਪੋ ਨਾ ਫਿਰ। ਆਹੋ ਪੈਣੀ ਆ। ਕਾਫੀ ਬਣਾਉਣਾ? ਨਾ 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 ਨਾ, ਕਾਫੀ ਨਹੀਂ ਪੀਣੀ। ਤੇ ਕੀ ਹੋ ਗਿਆ ਫਿਰ ਇੱਕਦਮ? ਪਤਾ ਨਹੀਂ ਮੈਨੂੰ ਇੱਕਦਮ ਨਾ ਜਿਵੇਂ ਅਜੀਬ ਜਿਹਾ ਕੁਛ ਹੋ ਜਾਂਦਾ, ਕਾਲੀਆਂ ਪੈਂਦੀਆਂ ਵੀ ਆ ਮੈਨੂੰ। ਹਟਾਓ ਆ ਕੇ ਉਹ ਮੰਮੀ ਪਿੱਛੇ। ਹਾਂ ਹਾਏ ਹਾਏ। ਕੀ ਖਾਧਾ ਸਵੇਰ ਦਾ ਅੱਜ? ਹਾਏ ਹਾਏ, ਖਾਧਾ ਤਾਂ ਕੁਛ ਵੀ ਨਹੀਂ। ਉਹ ਸਾਹਮਣੇ ਤੇਰੀ ਆਂਟੀ ਕੋਲ ਖਲੋਤੀ ਸਾ। ਉਹ ਉਹਨਾਂ ਦੇ ਵਰਤ ਦੀਆਂ ਮੱਠੀਆਂ ਪਈਆਂ ਸਨ, ਉਹਨਾਂ ਦੇ ਚਾਹ ਬਣਾਈਏ ਤੇ ਉਹ ਮੱਠੀ ਖਾਈ। ਉਹ ਕਿੱਦਾਂ ਕਿਦਾਂ ਇਹ ਪਈਆਂ ਸੀ ਮੱਠੀਆਂ ਉਹਨਾਂ ਦੀਆਂ ਤੇ ਕਿੱਥੋਂ ਲੈ ਕੇ ਆਏ ਸੀ? ਉਹ ਨਹੀਂ ਉਹ ਨੇ ਚੇਨੇ ਕਿੱਥੋਂ ਲਿਆਣੀ, ਉਹ ਨੂੰ ਆਣੇ ਨਹੀਂ। ਫਿਰ ਐਵੇਂ ਘਬਰਾਹਟ ਹੋ ਲੱਗ ਪਈ ਮੰਮੀ ਤੁਹਾਨੂੰ। ਹਾਏ ਲਿਮਕਾ ਦਵਾ? ਲਿਮਕਾ ਲਿਆ ਮੈਂ ਲਿਮ। ਹਾਏ ਕਾਲੀਆਂ ਬੜੀਆਂ ਪਈ ਜਾਂਦੀਆਂ ਮੈਨੂੰ ਤੇ, ਕੁਛ ਹੋ ਹੀ ਜਾਂਦਾ ਮੈਨੂੰ ਤੇ। ਤੂੰ ਰਹਿਣ ਦੇ ਰਿੰਬੀ, ਲਿਮਕਾ ਲਿਮਕਾ ਰਹਿਣ ਦੇ ਤੂੰ। ਤੂੰ ਬਸ ਇੱਥੇ ਬਹਿ ਮੇਰੇ ਕੋਲ, ਤੂੰ ਇੱਥੇ ਬੈਠ, ਥੋੜੀ ਪੀ ਲਾ ਮੰਮੀ। ਠੀਕ ਹੋ ਜਾ, ਤੂੰ ਬਹਿ ਜਾ ਬਸ। ਦਵਾਈ ਲੈ ਕੇ ਆ? ਦਵਾਈ ਥੋੜੀ ਦੇਰ ਵੇਖਦੇ ਆ, ਫਿਰ ਕੁਛ ਵੇਖਦੇ ਆ। ਆ ਮੰਮੀ ਕੁਛ ਹੋ ਰਿਹਾ ਵਾ? ਹਾਂ ਕਾਲੀਆਂ ਪੈਂਦੀਆਂ ਪਈਆਂ ਬੜੀਆਂ ਮੈਨੂੰ। ਤੁਸੀਂ ਤੇ ਮੰਨਣ ਮੈਂ ਲੈ ਕੇ ਨਹੀਂ ਲਿਮਕਾ ਲੈ ਕੇ ਨਹੀਂ, ਬੀਪੀ ਡੋਨ ਦਾ ਕੁਛ ਹੋਏਗਾ ਠੀਕ ਹੋਏਗਾ, ਮੈਂ ਲੈ ਕੇ ਹੀ ਲਿਮਕਾ ਤੁਹਾਡੇ ਵਾਸਤੇ। ਆਪਣੇ ਆਪ ਹੀ ਮੰਨਣਾ ਨਹੀਂ। ਕਿਵੇਂ ਤਿਆਰ ਹੋ ਬੈਠੀ ਹੈ ਜਾਣ ਨੂੰ? ਜਾਣ ਦੇਣੀ ਇਹਨੂੰ ਮੈਂ ਅੱਜ। ਮੈਂ ਵੀ ਬੀਪੀ ਦਾ ਬਹਾਨਾ ਲਾ ਕੇ ਨਾ ਅੱਜ ਸਾਰਾ ਦਿਨ ਬੈੱਡ ਤੇ ਪਈ ਰਹੀ ਨਾ, ਇਹ ਵੀ ਕੀ ਯਾਦ ਕਰੂਗੀ ਮੈਨੂੰ? ਵੇਖ ਘਰ ਦਾ ਕੰਮ ਕਿੰਨੇ ਕਰਨਾ, ਜੇ ਮੈਂ ਇਹਨੂੰ ਤੋਰ ਦਿੱਤਾ ਤੇ ਨਹੀਂ ਜਾਣ ਦੇਣਾ। ਜੋ ਮਰਜ਼ੀ ਕਰ ਲੈ ਤੂੰ ਵੀ ਅੱਜ, ਮੈਂ ਵੀ ਅੱਜ ਸਾਰਾ ਦਿਨ ਇੱਥੋਂ ਹਿਲਦੀ ਨਹੀਂ ਹਾਂ। ਮਾਂ ਵੇਖੋ, ਮਾਂ ਵੀ ਕਿੱਡੀ ਝੱਟ ਫੋਨ ਖੜਕਾ ਧਰਦੀ, ਆ ਜਾ ਜੇ ਵਿਹਲੀ ਬੈਠੀ ਉਹ ਵੀ, ਤੇ ਅੱਗੋਂ ਇਹ ਵੀ ਵਿਹਲੀ ਆਉਂਦੀ ਪਈ ਆ ਮੈਂ। ਫੜੋ ਮੰਮੀ ਲਿਮਕਾ, ਫੜੋ ਫੜੋ ਜਲਦੀ ਕਰੋ। ਇਹਦੀ ਕੀ ਲੋੜ ਸੀ ਅਜੇ? ਕੋਈ ਨੀ ਪੀਓ, ਫਿਰ ਠੀਕ ਹੋਓਗੇ। ਡਾਕਟਰ ਨੂੰ ਲੈਵਾਂ ਫਿਰ ਇਹਦੀ ਦਵਾਈ ਦੋ? ਨਹੀਂ ਨਹੀਂ, ਕਿਸੇ ਡਾਕਟਰ ਦੀ ਲੋੜ ਨਹੀਂ ਹੈਗੀ, ਤੂੰ ਜਾ ਰਿੰਬੀ। ਨਹੀਂ ਨਹੀਂ ਮੰਮੀ, ਮੈਂ ਮੰਮੀ ਤੇਰੀ ਵੇਟ ਕਰਦੀ ਹੋਣੀ ਆ। ਨਹੀਂ ਤੁਸੀਂ ਠੀਕ ਨਹੀਂ ਤੇ ਮੈਂ ਕਿਵੇਂ ਚਲ ਜਾ? ਕੋਈ ਨੀ ਬੱਚੇ, ਉਹ ਵੇਟ ਕਰਦੇ ਹੋਣੇ ਤੇਰੇ, ਜਾ ਮੇਰੇ ਕੋਲ। ਨਹੀਂ ਕੋਈ, ਮੈਂ ਫੋਨ ਕਰਕੇ ਕਹਿ ਦਿੰਦੀ ਆ। ਅੱਛਾ ਹਾਂਜੀ, ਤੁਸੀਂ ਪਹਿਲਾਂ ਲੰਮੇ ਖਾਣਾ ਤੇ ਚੱਲ ਫਿਰ ਕਰਦੇ ਫੋਨ ਟਾਈਮ ਨਾਲ ਹੀ ਉਹਨਾਂ ਨੂੰ। ਹਾਂਜੀ ਕਰ ਦਿੰਦੀ ਆ। ਆਹ ਕਰਦੇ, ਆ ਗਲਾਸ ਲੈ ਜਾ। ਪਹਿਲਾਂ ਲੰਮੇ ਤੁਸੀਂ? ਕੋਈ ਨੀ ਪੈ ਜਾਂਦੀ ਆ, ਤੂੰ ਫੋਨ ਕਰਕੇ ਉਹਨਾਂ ਨੂੰ ਮਨਾ ਕਰਦੇ। ਹਾਂਜੀ ਕਰ ਦਿੰਦੀ ਆ। ਨਾ ਕਿ ਮੰਮੀ ਦੇ ਕਾਰਨ ਮੈਂ ਰੁਕ ਗਈ? ਨਹੀਂ ਨਹੀਂ ਮੰਮੀ, ਐਵੇਂ ਦੀ ਨਹੀਂ ਗੱਲ, ਤੁਸੀਂ ਠੀਕ ਨਹੀਂ ਫਿਰ ਮੈਂ ਕਿਵੇਂ ਚੱਲ ਜਾ? ਹਾਏ ਹਾਏ, ਕੋਈ ਨੀ ਮੈਂ ਪੈ ਜਾਂਦੀ ਇਹਨਾਂ ਨੂੰ। ਆਹੋ ਚੱਲ ਕਰਦੇ ਫੋਨ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਮੰਮੀ।
ध्यान रखी जो बुआ हो गया ना तो दस दी मैं। हाँ कुछ नहीं कुछ नहीं। हेलो हाँ रिम्पी आना की है? मम्मी का बीपी बड़ा घट गया वा। बीपी घटिया बीमार नहीं वो तो रही बीमार आ पखंड करती है नहीं आ जा मैं तेन डीकन डी तेरी मामी भी आई हो आ जा आए हाय ओदा तो कदी सिर दर्द कदी लत्तां दर्द ओदा तो कुछ ना कुछ हुंदा रहिंदा नहीं पखंड करदी होनी है एवें मम्मी हुण मैनूं की पता ड्रामा करदे पे कि सच्ची जवा मैं तो फस गई ना विच मेरे को नहीं मम्मी हुण आया जाना उन्हां नूं किवें छड्ड के आ जा मैनूं पता तेरी सस दी चातरी दा जिड्डी चातरी मारदी आ आहो दस तेनू की पता पखंड कर दी कि सची मुची है चल ठीक है मेरी धी ने आना सी अज चल कोई गल नहीं फिर किसी दिन आ गई हूं ओके आख ला नहीं आना कितने आना ओदी सस का बीपी वध घट गया के वध गया कहती पता नहीं मैनू तो फिर की है बीपी वधाई डॉक्टर को लेके गोली खा लेंदी चाहिदा तो इतना ही सी ना तो कुड़ी लून दिंदी शामी तो उन्हें मुड़ जाना उन्हें कहना हाँ हूं की करिए हूं मेरा तो न्याणी वाले ध्यान ही जान दिया के बेचारी आई नहीं है कोई फिर करना फिर सारा मूड खराब हो गया शम्मी नु तो ऐसे करके बहाना ला के रखिया सी इत्थे तो वो गल बनी नहीं वो गल बनी नहीं हाय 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 हां हां पुत्त ये है केदा फोन ही नहीं फिर हुन अपडेट पीड़ा हो फिर हुन डेटे डेटे अच्छा ड्रामेबाजी करती है इथे आउन तो तेनू मना करती है चंगी भली होनी आ तेन की लगता कि नहीं होने दर्द मामी जी जो तुम दोवे जानिया प्लानिंग कर दई है ना कि शम्मी नू पेके जाना रोकी है कि मैं उदो ही गल्ला सुन लिया है सिर्फ मैं ये वेख्या कि कितो तक जा कर दया दोवे जानिया तुम चौबी घंटे घर का काम करी सोरे घर ते जे विचो कि जी करे इना भी हक नहीं है कि दो मिनट पेके हो इना खराब हो जाए धी आ सोरे कि चौबी घंटे काम ही करी जान हर चीज उन्होंने ही करनी है सस मां का कोई फर्ज नहीं है तू चल जाएगी ताही बहाना लाया पी शम्मी नु रोक ला तू मम्मी आई है ते एतरा तू ढिड पीड़ का बहाना ला अपना सस ने रोकिया ड्रामेबाजी करके साथ दिता मामी जी ने तानू समझाउन दी बजाय नहीं पुत मैं तो वो भी नहीं आखिया चंगा ही मामी जी तुसीं इन्ना आंदे कि चल मैं आई हां
मैं आई हां, मैं केड़ा रोज तुरी हां, इनु कह 2 मिनट हो के ते अपने घर नु आ जा शाम तक, ओदे च मेनू गुस्सा नहीं, तुसी ते मेनू जान ही नहीं दित्ता, ओ भी झूठ बोल के। सॉरी सॉरी सॉरी, तेनु रखंदा अहीं ही रखिया प्लान बना के कि तेनु आपां जान ना दे, साडी ही गलती है बेटा। शमी सही गल है, किद मैं कदी नहीं रोकिया, नहीं ना रोकिया। मम्मी फिर तुम अज कल तो गल आ गए, ये टुट पैनी करके ये मेनू गद्दी इतना कह, तो मैं भी कहता तेरे करके क्या भी कली लगी रहे, इनू भेज देन लगी है। ਉਹ ਉਹਨਾਂ ਨੂੰ ਸਮਝਾਉਂਦੇ ਕਿ ਇਹਨੂੰ ਫੋਨ ਕਰ ਸ਼ਾਮੀ ਆ ਜੇ, ਇਹਨੂੰ ਸਮਝਾ ਕੇ ਗੱਲ, ਫੋਨ ਕਰੀ ਵੀ ਉੱਥੋਂ ਤੁਰ ਪਏ ਫੇਰੇ ਸਿਰ, ਮੈਂ ਨਾ ਰਾਤ ਰਹਿੰਦੀ। ਚੱਲ ਬੁੱਬਿਆ ਹੁਣ ਤੂੰ ਰੁੱਛ ਨਾ, ਹੁਣ ਤੂੰ ਇੰਜ ਗੱਲ ਰੁੱਸਣਾ ਹੀ ਆ ਮੰਮੀ, ਮੈਂ ਤਾਂ ਤੁਹਾਨੂੰ ਸੱਸ ਸਮਝਦੀ ਨਹੀਂ, ਮਾਂ ਸਮਝਦੀ ਆ, ਤੇ ਮੇਰੀ ਮਾਂ ਇਹੋ ਜਿਹੀਆਂ ਡਰਾਮੇਬਾਜ਼ੀਆਂ ਕਰਦੀ ਫਿਰੇ। ਚੱਲ ਹੁਣ ਤੂੰ ਇੰਜ ਕਰ, ਮੈਨੂੰ ਚੋਰੀ ਚੋਰੀ ਕਰਦੇ ਮਾਫ਼ ਕਰ ਦੇ ਮੈਨੂੰ, ਹੁਣ ਤੂੰ ਇਸ ਤਰ੍ਹਾਂ ਕਰ ਜਾ ਆਪਣੇ ਘਰ ਨੂੰ ਫੋਨ ਕਰ ਕੇ ਛੇਤੀ ਆ ਜਾਓ, ਕੇਕ ਤਾਂ ਉਹਨਾਂ ਨੇ 8-9 ਵਜੇ ਕੱਟਣਾ ਨਾ, ਜਾ ਚੱਲ ਜਾ। ਸਾਰ ਲਾ ਲਓ ਮੰਮੀ, ਮੈਂ ਆਪਣੀ ਭਰਜਾਈ ਨੂੰ ਫੋਨ ਕਰਕੇ ਆਈ ਬਾਹਰ ਜਾ ਕੇ, ਵੀ ਬਾਬੀ ਜੀ ਮੈਂ ਨਹੀਂ ਆ ਸਕਦੀ, ਮੰਮੀ ਨੂੰ ਵੀ ਦੱਸ ਦਿਓ, ਤੇ ਉਹ ਕਹਿੰਦੇ ਕੀ ਹੋਇਆ, ਤੇ ਮੈਂ ਨਹੀਂ ਦੱਸਿਆ ਵੀ ਮੇਰੀ ਸੱਸ ਇੱਥੇ ਡਰਾਮੇਬਾਜ਼ੀ ਖੋਲ ਕੇ ਬੈਠੀ ਹੈ। ਚੱਲ ਕੋਈ ਨਹੀਂ ਪੁੱਤ, ਹੁਣ ਤੂੰ ਹੋਇਆ ਮੈਂ ਤਾਂ ਉਦਾਂ ਹੀ ਬਾਬੀ ਜੀ ਆਉਣਾ, ਜਾ ਕੇ ਜਾ ਕਰ ਪੁੱਤ, ਇਹ ਕਿਹੜਾ ਕੱਟਿਆ ਜਾ ਮੇਰੇ ਕੋਲ, ਇਹ ਤਾਂ ਭਾਬੀ ਕੰਮ ਬੜਾ ਗਲਤ ਹੋ ਗਿਆ, ਧੀ ਦਾ ਆਣਾ ਤੇ ਨੂੰਹ ਦਾ ਜਾਣਾ, ਇਦਾਂ ਹੀ ਸਾਡੀਆਂ ਕਈ ਸੀ ਸਾਨੂੰ ਪੰਗਾ ਬੰਦਾ, ਜਿਹੜੀਆਂ ਕਿ ਆਪਣੇ ਪੇਕੇ ਘਰ ਕੋਈ ਪ੍ਰੋਗਰਾਮ ਹੋਵੇ ਜਾਂ ਵੈਸੇ ਮਿਲਣ ਤੁਰਦੀਆਂ ਵਾ, ਤੇ ਸੱਸਾਂ ਇਹੋ ਜਿਹੀਆਂ ਡਰਾਮੇਬਾਜ਼ੀਆਂ ਕਰਕੇ ਤੇ ਉਹਨਾਂ ਨੂੰ ਰੋਕਦੀਆਂ ਵਾ, ਕਿ ਉਹਨਾਂ ਦਾ ਮਨ ਨਹੀਂ ਕਰਦਾ ਕਿ ਅਸੀਂ ਆਪਣੇ ਘਰ ਜਾਈਏ, ਆਪਣੇ ਜੀਆਂ ਨੂੰ ਵੇਖ ਕੇ ਆਈਏ, ਜਿੱਥੇ ਅਸੀਂ ਬਚਪਨ 'ਚ ਜੰਮੇ ਪਲੇ ਖੇਡੇ ਉਸ ਘਰ ਨੂੰ ਇੰਨਾ ਛੱਡ ਦਈਏ ਕਿ ਉੱਥੇ ਜਾਈਏ ਹੀ ਨਾ, ਬਹੁਤ ਗਲਤ ਹੈਗਾ ਵਾ। ਤੁਸੀਂ ਉਹਨਾਂ ਨੂੰ ਵਿਆਹ ਕੇ ਲਿਆਏ ਜੇ, ਕੋਈ ਫੁੱਲ ਖਰੀਦ ਕੇ ਨਹੀਂ ਲਿਆਏ, ਕਿ ਹਾਂ ਜਿਹੜੇ ਕੰਮ ਨੇ ਉਹ ਬਸ ਉਹਨਾਂ ਦੇ ਹਿੱਸੇ ਹੁੰਦੇ ਆ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਨਾ ਘਰ ਦੇ ਵਿੱਚ ਪੇਕਿਆਂ ਦੇ ਘਰ ਵਿੱਚ ਛੋਟੇ ਛੋਟੇ ਫੰਕਸ਼ਨ ਹੁੰਦੇ ਨੇ, ਤੇ ਉਹ ਸੱਸਾਂ ਕਹਿ ਰਹਿੰਦੀਆਂ ਵੀ ਲਓ ਇੰਨਾ ਫੰਕਸ਼ਨਾਂ ਤੇ ਜਾਣ ਦਾ ਕੀ ਕਰ, ਮਗਰ ਨਹੀਂ ਜਾਣਾ ਚਾਹੀਦਾ। ਨਹੀਂ ਜੇ ਆਪਣੇ ਸੱਸਾਂ ਦੇ ਫੰਕਸ਼ਨ ਹੁੰਦੇ ਆ, ਉਦੋਂ ਤੇ ਜਿੱਥੇ ਨੋਹਾਂ ਨੂੰ ਕਦੀ ਨਹੀਂ ਖੜਿਆ ਹੁੰਦਾ ਉੱਥੇ ਵੀ ਲੈ ਕੇ ਜਾਂਦੀਆਂ, ਲੈ ਕੇ ਜਾਂਦੀਆਂ, ਕਿਉਂਕਿ ਸਾਡਾ ਉੱਥੇ ਮਾਣ ਹੋਊਗਾ ਕਿ ਨੋਹਾਂ ਨੇ ਬੜੀ ਬਣਾ ਕੇ ਰੱਖੀ ਆ, ਤੇ ਘਰੇ ਭਾਵੇਂ ਗੁੱਤੋ ਗੁੱਤੀ ਹੁੰਦੀਆਂ ਹੋਣ, ਅੱਜ ਆਪਣੇ ਮੈਨੂੰ ਜਾਣ ਦੇ, ਉੱਥੇ ਆਪਣਾ ਮਾਣ ਕਰਦੇ। आंटी मामी जी कोई गोली बचाला मिलो।